ਸਤਿ ਸ਼੍ਰੀ ਅਕਾਲ ਫਰੈਂਡਸ, ਕੜੀ ਪਕੌੜੇ ਦੀ ਰੈਸਪੀ ਸ਼ੇਅਰ ਕਰਦੀ ਹਾਂ। ਇੱਕ ਬਾਉਲ ਤੁਸੀਂ ਗ੍ਰਾਮ ਫਲਾਵਰ ਲੈ ਲੈਣਾ ਬੇਸਨ, ਅਤੇ ਅੱਧਾ ਰੱਖ ਲੈਣਾ ਪਕੌੜਿਆਂ ਵਾਸਤੇ ਹੈ ਨਾ, ਅਤੇ ਇੰਨਾ ਹੀ ਦਹੀਂ ਲੈ ਲੈਣਾ। ਫਿਰ ਇਹ ਬੇਸਨ ਜਿਹੜਾ ਅੱਧਾ, ਜਿਸ ਤਰ੍ਹਾਂ ਇਹਦੇ ਵਿੱਚ ਹਲਦੀ 1-2 ਚਮਚੇ ਹੈ ਨਾ, ਹਲਦੀ, ਲਾਲ ਮਿਰਚ ਮਸਾਲਾ 2 ਲੀਟਰ ਪਾਣੀ ਵਿੱਚ ਮਿਕਸ ਕਰ ਲੈਣਾ ਨਾ। ਫਿਰ ਗੰਢਾ ਧੋ ਕੇ ਕੱਟ ਲੈਣਾ, ਅਤੇ ਮਿਰਚਾਂ ਵੀ ਹੈ ਨਾ ਕੱਟ ਲੈਣੀਆਂ, ਅਤੇ 1-2 ਚਮਚੇ ਲਸਣ ਅਦਰਕ ਦਾ ਪੇਸਟ, ਥੋੜ੍ਹਾ ਜਿਹਾ ਘਿਓ ਤਲਣ ਵਾਸਤੇ ਹੈ ਨਾ, ਅਤੇ ਤੜਕਾ ਇਹ ਲਗਾ ਲੈਣਾ ਤੁਸੀਂ। ਫਿਰ ਮਿਕਸਰ ਪਾ ਕੇ ਵਿੱਚ ਰਿੰਨ ਲੈਣਾ ਨਾ, ਅਤੇ ਕੜਛੀ ਲਗਾਤਾਰ ਤੁਸੀਂ ਥੋੜ੍ਹੀ ਦੇਰ ਬਾਅਦ ਹਿਲਾਉਂਦੇ ਰਹੋ, ਮਾਰਦੇ ਰਹੋ ਹੈ ਨਾ, ਅਤੇ ਨਹੀਂ ਤਾਂ ਥੱਲੇ ਲੱਗ ਜਾਂਦੀ ਜਾਂ ਉੱਬਲ ਜਾਂਦੀ, ਬਾਹਰ ਆ ਜਾਂਦੀ ਹੈ ਨਾ। ਫਿਰ ਪਕੌੜਿਆਂ ਵਾਸਤੇ ਆਲੂ ਕੱਟ ਕੇ, ਪਾਲਕ ਜਾਂ ਹੋਰ ਜੋ ਕੁਝ ਵੀ ਪਾਉਣਾ ਤੁਸੀਂ ਹੈ ਨਾ, ਘੋਲ ਤਿਆਰ ਕਰਕੇ ਤੇਲ ਵਿੱਚ ਤਲ ਲੈਣੇ। ਪਰ ਮੇਰੇ ਕੋਲ ਤਾਂ ਅੱਜ ਗੰਢੇ ਥੋੜ੍ਹੇ ਸੀਗੇ ਅਤੇ ਪਾਲਕ ਹੈ ਨਹੀਂ ਸੀ, ਫਰੀਜ਼ ਵਾਲੀ ਸੀ, ਉਹ ਮੈਂ ਪਾਈ ਨਹੀਂ। ਅਤੇ ਜਦੋਂ ਥੋੜ੍ਹੀ ਕਸਰ ਰਹਿੰਦੀ ਹੋਵੇ ਫਿਰ ਪਕੌੜੇ ਪਾ ਕੇ ਥੋੜ੍ਹਾ ਹੋਰ ਰਿੰਨ ਲੈਣਾ ਹੈ ਨਾ, ਫਿਰ ਚੌਲਾਂ ਨਾਲ ਖਾ ਸਕਦੇ ਹਾਂ। ਫਰੈਂਡਸ ਆਪਣੇ ਸੁਝਾਅ ਦੇਣੇ ਹੈ ਨਾ, ਅਤੇ ਆਪਣਾ ਖਿਆਲ ਰੱਖਣਾ। ਤੁਸੀਂ ਜਲਦੀ ਮਿਲਦੇ ਹਾਂ ਕੋਈ ਵੀਡੀਓ 'ਚ। ਓਕੇ ਜੀ, ਬਾਏ।